हाँ जी, सत श्री अकाल दोस्तों, की हाल चाल ने। उम्मीद करते हैं कि तुम चढ़दी कला च होवोगे, जिथे कित भी होवोगे तो आनंद मंगल च होवोगे। आनंद मंगल तो तुम्हें पता है कि इंडिया के पंजाब दे विच बहुत औखा लभदा, पता नहीं कितने वड़ गया तो लभना पैंदा, जे लभ जांदा तां उहनूं तकड़े खोक के लै जांदे आ। गलबात शुरू करन तो पहला अज दी वीडियो दे विच सुरजीत पात्र साहब दीआं चंद लाइना कविता दीआं मैं पढ़नियां चाहूँगा, जिहड़ियां इस अज दे विशे ते बहुत टुकदियां ने। कुछ कहा तां हनेरा जरेगा किवें, चुप रहा तां शमादान की कहणगे। जदों भी कोई जुल्म करदा उहनूं सहना कमज़ोर बंदियां दा कई वारी कम हो जांदा, कमज़ोर बंदे उहनूं सहन लग जांदे ने। पर जदों किसी च थोड़ी बहुती ताकत परमात्मा दिंदा तां आवाज़ उठाउणी चाहीदी है। इह नहीं हैगा कि तुसीं इन्ने ताकतवरों डांग चक के उहदे नाल लड़ाई करो, पर बोलना तां चाहीदा कि तुहाडे नाल ना इंसाफी हो रही है। कुछ कहा तां हनेरा जरेगा किवें, जरना बहुत औखा जदों जालम दे खिलाफ आवाज़ उठाओगे तां जालम नूं तकलीफ बहुत होनी है ते उहने तुहाडे ते वार भी करना। चुप रहा तां शमादान की कहणगे, जे तुसीं चुप रहने हो किसी जुल्म दे खिलाफ आवाज़ नहीं उठाउंदे, तुसीं चुप रहने हो तां किते ना किते तुसीं भी उस जुल्म दे विच भागीदार। इह गल बहुत क्लीयर तरीके नाल समझ आ जाणी चाहीदी है। भावें पोलीटिशियन दी लुटमार दे उत्ते तुसीं चुप हो, भावें तुसीं कोई कल्चर दे विच गंद पा रहा उहदे खिलाफ आवाज़ नहीं उठाउंदे तां वी तुसीं उहदे च हिस्सेदार हो। इहदा मतलब गंदे बंदे दे तुसीं नाल खड़े हो। जे सिंगरां दी गल लै लईए तां जिहड़े सिंगर इह चाहुंदे ने कि हथियारां नूं प्रमोट ना कीता जावे, नशे नूं प्रमोट ना कीता जावे, दो चीज़ां दे खिलाफ हाई कोर्ट दा नोटिस भी आ चुक्या। ते जे अजे भी गंद पाउण वालिआं दे खिलाफ तुसीं नहीं बोलदे तां इहदा मतलब इह है कि तुसीं आप उहदी टीम दा जाणे जां अणजाणे च हिस्सा हो, तुसीं भागीदार हो उहदे विच जे नहीं बोलदे। इहदा मतलब आउण वाले समें च वी तुहाडे तों वी एक्सपैक्ट कीता जा सकदा कि तुसीं इधर नूं तुर सकदे हो कि तुहाडा व्यापार है। जे व्यापार खतरे च पै रिहा तां जिथों तुहानूं व्यापार मिलेगा उत्थे तुसीं जा सकदे हो, इह सिद्धी सिद्धी जी गल है। अगे पात्र साहब की कहिंदे ने, कुछ कहा तां हनेरा जरेगा किवें, चुप रहा तां शमादान की कहणगे, गीत दी मौत इस रात जे हो गई, मेरा जीना मेरे यार किंज सहणगे। इस अदालत च बंदे बिरख हो गए, फैसले सुनदिआं सुनदिआं सुक गए, आखो इन्हां नूं उजड़ी घरी जाण, हुण इह कदों तीक इत्थे खड़े रहणगे। यार मेरे जो इस आस ते मर गए कि मैं उन्हां दे दुख दा बणावांगा गीत, जे मैं चुप ही रिहा जे मैं कुछ ना कहा, बण के रूहां सदा भटकदे रहणगे। जो विदेशां च रुलदे ने रोजी लई, ओह जदों देश परतणगे अपने कदी, कुछ तां सेकणगे मां दे सिवे दी अगन, बाकी कबरां दे रुख हेठ जा बैणगे। की इह इंसाफ होमे दे पुत करनगे, की इह खामोश पत्थर दे बुत करनगे, जो सलीबां ते टंगे ने लथणे नहीं, राज बदलणगे सूरज चढ़न लैणगे। इह जो रंगां च चित्रे ने खुर जाणगे, इह जो मरमर च उकरे ने मिट जाणगे, बलदे हत्थां ने जिहड़े हवा विच लिखे हरफ उही हमेशा लिखे जाणगे। इह वी शायद मेरा अपना वहम है, कोई दीवा जगेगा मेरी कबर ते, जे हवा ए रही कबरां उत्ते तां की, सब घरां च वी दीवे बुझे रहणगे। ए सुरजीत पात्र साहब लिख रहे ने ते ए बड़ियां वैल्यूएबल गल्लां ने जिहड़ियां अजकल दियां मंडीर नूं जां भेड़ां नूं बिल्कुल उहनां दे सिर दे उत्तों दी लंघ जांदियां, उहनां नूं समझ नहीं आउंदियां।
ਇਹ ਤਾਂ ਕਹਿ ਦਿੰਦੇ ਆ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਉੱਚੀਆਂ ਨਹੀਂ, ਉਹ ਤਾਂ ਸਾਲੀਆਂ ਧਰਤੀ ਤੋਂ ਵੀ ਥੱਲੇ ਦੀਆਂ ਗੱਲਾਂ ਨੇ ਜਿਹੜੀਆਂ ਨੂੰ ਤੁਸੀਂ ਉੱਚੀਆਂ ਗੱਲਾਂ ਦੱਸਦੇ ਹੋ। ਭੇਡਾਂ ਨੂੰ ਚਾਰ ਪੱਤੇ ਦਿਸ ਜਾਣ, ਉੱਥੋਂ ਉਹ ਬਰੂਸ ਕੇ ਉਹਨੂੰ ਖਾ ਕੇ ਆਪਣੀ ਪਾਚਨ ਪ੍ਰਣਾਲੀ ਤਾਈਂ ਪਹੁੰਚਾ ਕੇ ਹੱਗ ਦਿੰਦੀਆਂ ਨੇ, ਸਿਰਫ ਇਹੀ ਉੱਚੀਆਂ ਗੱਲਾਂ ਉਹਨਾਂ ਨੂੰ ਲੱਗਦੀਆਂ। ਜਿਹੜੀਆਂ ਸੁਰਜੀਤ ਪਾਤਰ ਦੀਆਂ ਲਿਖੀਆਂ ਹੋਈਆਂ ਸਤਰਾਂ ਨੇ ਉਹ ਉਹਨਾਂ ਨੂੰ ਉੱਚੀਆਂ ਨਹੀਂ ਕਦੇ ਵੀ ਲੱਗਣਗੀਆਂ, ਉਹਨਾਂ ਨੂੰ ਗੰਦ ਹੀ ਉੱਚਾ ਲੱਗੂਗਾ, ਕਿਉਂਕਿ ਗੰਦ ਖਾਣਾ ਗਿੱਝੇ ਹੋਏ ਹੈ, ਗੰਦ ਸੁਣਨਾ ਗਿੱਝੇ ਹੋਏ ਹੈ, ਅਤੇ ਗੰਦ ਅੱਗੇ ਸੁਣਾਉਣਾ ਗਿੱਝੇ ਹੋਏ ਹੈ। ਇਹ ਕਦੋਂ ਤੱਕ ਚੱਲਦਾ ਰਹੂਗਾ, ਤੁਸੀਂ ਕਦੋਂ ਤੱਕ ਬਰਦਾਸ਼ਤ ਕਰੋਗੇ? ਸਮਾਧਾਨ ਤੁਹਾਨੂੰ ਕਦੀ ਮਾਫ਼ ਨਹੀਂ ਕਰਨਗੇ। ਐਟਲੀਸਟ ਤੁਹਾਨੂੰ ਜਦੋਂ ਇਹ ਪਤਾ ਹੈ ਕਿ ਚੰਗਾ ਕੀ ਹੈ ਮਾੜਾ ਕੀ ਹੈ ਉਹਦੇ ਬਾਰੇ 'ਚ ਤੁਹਾਡੀ ਜ਼ੁਬਾਨ 'ਚੋਂ ਚਾਰ ਸ਼ਬਦ ਨਿਕਲਣੇ ਬਹੁਤ ਜ਼ਰੂਰੀ ਨੇ। ਹੁਣ ਮੈਂ ਪਿਛਲੇ ਪੰਜ ਚਾਰ ਦਿਨਾਂ ਤੋਂ ਦੇਖ ਰਿਹਾ ਕਿ ਮੇਰੇ ਹੱਕ ਦੇ ਵਿੱਚ ਕੁਛ ਇੱਕ ਲੋਕ ਬੋਲਣ ਲੱਗ ਪਏ ਨੇ। ਉਹਨਾਂ ਨੂੰ ਸ਼ਾਇਦ ਸ਼ਰਮ ਆਈ ਹੋਣੀ ਕਿ ਇਹ ਬੰਦਾ ਇਕੱਲਾ ਹੀ ਲੜਾਈ ਕਰੀ ਜਾਂਦਾ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ, ਅਤੇ ਚਲੋ ਇਹਦਾ ਸਾਥ ਦੇਈਏ। ਟੈਲੀਫੋਨ, ਮੈਸੇਂਜਰ 'ਤੇ ਮੈਸੇਜ, ਫੇਸਬੁੱਕ 'ਤੇ ਮੈਸੇਜ ਇਸ ਗੱਲ ਦਾ ਹੁੰਗਾਰਾ ਭਰ ਰਹੇ ਨੇ ਕਿ ਜਿਹੜੇ ਚੁੱਪ ਕਰੇ ਬੈਠੇ ਸੀ ਉਹ ਵੀ ਮੂਹਰੇ ਆ ਕੇ ਹੁਣ ਬੋਲਣ ਲੱਗੇ ਨੇ, ਪਰ ਇਹ ਕਾਫੀ ਨਹੀਂ। ਜਿੰਨੇ ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਸੀਂ ਸੋਚਦੇ ਹੋ ਕਿ ਕਿਸੇ ਦੇ ਘਰੇ ਅੱਗ ਲੱਗੀ ਹੈ, ਸਾਡੇ ਘਰੇ ਕੋਈ ਅੱਗ ਨਹੀਂ ਲੱਗੀ, ਸਾਡਾ ਕਿਸੇ ਨੇ ਕੋਈ ਸ਼ੋਅ ਬੰਦ ਨਹੀਂ ਕਰਾਇਆ, ਬੰਦ ਤਾਂ ਉਹਦਾ ਕਰਦਾ ਜਿਹਦਾ ਕੋਈ ਸ਼ੋਅ ਹੁੰਦਾ, ਸਾਡੇ ਬਿਜ਼ਨਸ ਨੂੰ ਕੋਈ ਘਾਟਾ ਨਹੀਂ ਅਤੇ ਨਾ ਹੀ ਕੋਈ ਘਾਟਾ ਪਾਉਣ ਦੀ ਔਕਾਤ ਦੇ ਵਿੱਚ ਹੈ। ਸਾਡਾ ਬਿਜ਼ਨਸ ਕਿਸੇ ਹੋਰ ਕੈਟਾਗਰੀ ਨੂੰ ਬਿਲੋਂਗ ਕਰਦਾ, ਪਰ ਜਦੋਂ ਕਿਸੇ ਦੇ ਘਰੇ ਅੱਗ ਲੱਗੀ ਹੋਵੇ ਪਿੰਡ ਦੇ ਵਿੱਚ ਜਾਂ ਸਟੇਟ ਦੇ ਵਿੱਚ, ਤਾਂ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹ ਅੱਗ ਹਵਾ ਦੇ ਬੁੱਲੇ ਨਾਲ ਉੱਡ ਕੇ ਕੱਲ੍ਹ ਨੂੰ ਤੁਹਾਡੇ ਘਰ ਵੀ ਆ ਸਕਦੀ ਹੈ, ਤੁਹਾਡੇ ਪਿੰਡ ਵੀ ਆ ਸਕਦੀ ਹੈ, ਤੁਹਾਡੇ ਸ਼ਹਿਰ ਵੀ ਆ ਸਕਦੀ ਹੈ। ਸੋ ਇਸ ਅੱਗ ਨੂੰ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਬੋਲਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਿਹੜੇ ਇਸ ਕਿੱਤੇ ਨਾਲ ਸੰਬੰਧਿਤ ਲੋਕ ਨੇ, ਭਾਵੇਂ ਸਿਆਸਤ ਦਾ ਕੀਤਾ, ਭਾਵੇਂ ਕਲਚਰ ਦਾ ਅਤੇ ਭਾਵੇਂ ਗਾਇਕੀ ਦਾ ਕੀਤਾ, ਇਹਦੇ ਅਗੇਂਸਟ ਆਵਾਜ਼ ਤੁਹਾਡੀ ਗੂੰਜਣੀ ਚਾਹੀਦੀ ਹੈ। ਜਦੋਂ ਆਵਾਜ਼ ਗੂੰਜੀ ਤਾਂ ਭੇਡਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ। ਜਿਹੜੇ ਗਧਿਆਂ ਦੇ ਪਿੱਛੇ ਡਾਰਾਂ ਬੰਨ੍ਹ ਕੇ ਭੇਡਾਂ ਤੁਰੀਆਂ ਫਿਰਦੀਆਂ ਨਾ, ਇਹਨਾਂ ਦਾ ਭੇਡਾਂ ਦਾ ਆਪ ਦਾ ਕੋਈ ਭਵਿੱਖ ਨਹੀਂ, ਇਹਨਾਂ ਦੀ ਆਪ ਦੀ ਕੋਈ ਸੋਚ ਨਹੀਂ, ਇਹ ਸਿਰਫ ਗਧੇ ਦੇ ਮਗਰ ਲੱਗਣਾ ਜਾਣਦੀਆਂ। ਇੱਕ ਵੀਡੀਓ ਦੇਖ ਰਿਹਾ ਸੀ ਮੈਂ ਕਿ ਉੱਖੜ ਜਿਹਾ ਬੰਦਾ ਕਹਿ ਰਿਹਾ ਕਿ ਇਹ ਰੁਤਬਾ ਹੈ ਮੇਰਾ। ਉਹ ਰੁਤਬੇ ਦੀ ਡਿਕਸ਼ਨਰੀ ਮੀਨਿੰਗ ਜਿਹੜੀ ਹੈ ਉਹ ਤਾਂ ਚੈੱਕ ਕਰ ਲੈ ਕਿ ਰੁਤਬਾ ਕੀ ਹੁੰਦਾ। ਸਪੋਜ਼ ਕਰੋ ਤੁਸੀਂ ਕੋਈ ਕੰਮ ਕਰ ਰਹੇ ਹੋ, ਹਰੇਕ ਕੰਮ ਦੇ ਵਿੱਚ ਮਿਹਨਤ ਲੱਗਦੀ ਹੈ, ਭਾਵੇਂ ਉਹ ਗਲਤ ਕੰਮ ਹੈ ਭਾਵੇਂ ਸਹੀ ਕੰਮ ਹੈ। ਹੁਣ ਆਸ਼ਕ ਨੇ ਉਹ ਕਿੰਨੀ ਮਿਹਨਤ ਕਰਦੇ ਨੇ, ਸਾਰਾ ਦਿਨ ਪਹਿਲਾਂ ਪੱਗਾਂ ਬੰਨ੍ਹ ਕੇ, ਟੂਟੀਆਂ ਬੰਨ੍ਹ ਕੇ, ਵਾਲਾਂ ਨੂੰ ਜੈੱਲ ਲਾ ਕੇ ਬੱਸ ਸਟੇਸ਼ਨਾਂ 'ਤੇ ਜਾਂ ਭੀੜ ਵਾਲੀਆਂ ਥਾਵਾਂ 'ਤੇ ਜਾਂਦੇ ਨੇ, ਫਿਰ ਸਾਰਾ ਦਿਨ ਪਾਗਲਾਂ ਵਾਂਗੂ ਉੱਥੇ ਉਡੀਕਦੇ ਨੇ ਕਿ ਕੋਈ ਕੁੜੀ ਆਊਗੀ ਜਿਹਦੇ 'ਤੇ ਟਰਾਈ ਮਾਰਾਂਗੇ, ਫਿਰ ਕਦੀ ਭੀੜ ਵਾਲੀ ਬੱਸ 'ਚ ਚੜ੍ਹਦੇ ਹੈ, ਕਦੀ ਕਾਲਜ ਦੇ ਗੇਟ ਮੂਹਰੇ ਖੜ੍ਹਦੇ ਹੈ, ਕਦੀ ਮੁੱਛਾਂ ਨੂੰ ਮਰੋੜੇ ਦਿੰਦੇ ਹੈ, ਕਦੀ ਸ਼ਰਟ ਬਦਲ ਕੇ ਆਉਂਦੇ ਹੈ, ਕਦੇ ਪੱਗ ਬਦਲ ਕੇ ਆਉਂਦੇ ਹੈ, ਮੋਟਰਸਾਈਕਲ ਬਦਲ ਕੇ ਆਉਂਦੇ, ਜੀਪਾਂ ਬਦਲ ਕੇ ਆਉਂਦੇ, ਥੋੜ੍ਹੀ ਮਿਹਨਤ ਹੈ। 6 ਮਹੀਨੇ ਵੀ ਇਸ ਤਰ੍ਹਾਂ ਕਰਦੇ, ਕਈ 2-2 ਸਾਲ 3-3 ਸਾਲ ਲੱਗੇ ਰਹਿੰਦੇ ਆ, ਪਰ ਪੱਲੇ ਕੁਛ ਨਹੀਂ ਪੈਂਦਾ, ਕੋਈ ਮੱਛੀ ਜਾਲ 'ਚ ਨਹੀਂ ਫਸਦੀ, ਉਹਨਾਂ ਦੀ ਮਿਹਨਤ ਥੋੜ੍ਹੀ ਨਹੀਂ। ਇੱਕ ਚੋਰੀ ਕਰਦਾ, ਉਹ 3-4 ਮਹੀਨੇ ਰਸਤੇ ਦੇਖਦਾ, ਫਿਰ ਦੇਖਦਾ ਕਿ ਕਿਹੜਾ ਜੀ ਕਿੰਨੇ ਵਜੇ ਜਾਂਦਾ, ਕਿਹੜਾ ਜੀ ਕਿੰਨੇ ਵਜੇ ਜਾਂਦਾ, ਅਤੇ ਫਿਰ ਟਿਕਾਣਾ ਲਾਉਂਦਾ, ਜਦੋਂ ਸਾਰਾ ਘਰ ਖਾਲੀ ਹੋ ਜਾਂਦਾ ਉਦੋਂ ਬਾਅਦ ਫਿਰ ਉਹ ਕੰਧ ਤੋੜਦਾ ਜਾਂ ਫਿਰ ਉਹ ਬਾਰੀ ਦਰਵਾਜ਼ੇ ਤੋੜਦਾ, ਥੋੜ੍ਹੀ ਮਿਹਨਤ ਹੈ, ਫਿਰ ਚੋਰੀ ਕਰਦਾ। ਜਿਹੜੇ ਬੰਦੇ ਇਹ ਕਹਿ ਦਿੰਦੇ ਆ ਕਿ ਗੰਦ ਗਾ ਕੇ ਅਸੀਂ ਮਿਹਨਤ ਕੀਤੀ ਹੈ, ਅਸੀਂ ਚਾਚੇ ਤਾਇਆਂ ਦੇ ਸਿਰਾਂ 'ਤੇ ਨਹੀਂ ਬਣੇ, ਅਸੀਂ ਆਪਣੀ ਮਿਹਨਤ ਖੁਦ ਕੀਤੀ ਹੈ ਅਤੇ ਆਪਣੇ ਆਪ ਨੂੰ ਆਪ ਸਟੈਂਡ ਕੀਤਾ, ਉਹ ਤੁਸੀਂ ਸਟੈਂਡ ਕੀ ਕੀਤਾ, ਗੂੰਹ ਖਾ ਕੇ ਸਟੈਂਡ ਕੀਤਾ? ਤੁਸੀਂ ਲੋਕਾਂ ਦੇ ਧੀ ਪੁੱਤ ਜਿਹੜੇ ਹੈ ਬਰਗਲਾ ਕੇ ਬਦਮਾਸ਼ ਬਣਾਉਣਾ ਚਾਹੁੰਦੇ ਹੋ ਅਤੇ ਉਹਦੇ 'ਤੇ ਤੁਸੀਂ ਮਿਹਨਤ ਕੀਤੀ ਹੈ? ਫਿੱਟੇ ਮੂੰਹ ਲਾਣ 'ਤੇ ਆ ਤੁਹਾਡੀ ਐਸੀ ਮਿਹਨਤ ਦੇ, ਜਿਹੜੇ ਤੁਸੀਂ ਆਪਣੇ ਤਾਂ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰ ਗਏ ਹੋ ਅਤੇ ਲੋਕਾਂ ਦੇ ਬੱਚੇ ਤੁਸੀਂ ਉਹਨਾਂ ਦਾ ਭਵਿੱਖ ਖਰਾਬ ਕਰ ਗਏ ਹੋ, ਉਹਨਾਂ ਦੀ ਸੋਚ ਖਰਾਬ ਕਰ ਗਏ ਹੋ, ਜਿਹਦੇ ਨਾਲ ਉਹਨਾਂ ਨੇ ਰਿਸਰਚਾਂ ਕਰਨੀਆਂ ਸੀ, ਸਾਇੰਟਿਸਟ ਬਣਨਾ ਸੀ, ਪ੍ਰੋਫੈਸਰ ਬਣਨਾ ਸੀ, ਡਾਕਟਰ ਬਣਨਾ ਸੀ ਜਾਂ ਕੋਈ ਹੋਰ ਕਿੱਤਾ ਤੋਰਨਾ ਸੀ, ਉਹਨਾਂ ਨੂੰ ਸਿਰਫ ਅਤੇ ਸਿਰਫ ਤੁਸੀਂ
हथियार दिखा के हथियारों के मगर ला दते सिर्फ टिकटॉक से, इन चीज़ों का की भरोसा कि कदों ये ऐप्स बंद हो जाए, कदों यह ट्रेंड जिहड़ा आ वह चले जाए। हथियार बंदे की राखी लई हुंदे ने, ना कि लोग दिखावे लई हुंदे ने। सो ये सारियां चीज़ां ते मेहनत हुंदी है। एक बंदा मारन वाला बंदा पहला 6 महीने बहुत ज़्यादा पैड़ा दबदा, फिर बंदा मारदा, उहदे पिछे थोड़ी मेहनत हुंदी है, नाले रिस्क किड्डा वड्डा। एक किसान है सारा साल मेहनत करदा ते जदों पक्की फसल ते आके गड़े पै जांदे आ उहदे मन ते की बीतदी होऊगी? उहनूं तुसीं मेहनत नहीं कहिंदे? उहनूं तुसीं रुतबा नहीं कहिंदे? उहदा गंदे गीत, गैंगस्टरां दे गीत लोकां नूं प्रभावित करना, खास करके बच्चियां नूं। बच्चे इन्नी छेती प्रभावित हुंदे ने, जे किसी ने साइकोलॉजी पढ़ी होवे, फिलोसफी पढ़ी होवे, तां उह इस चीज़ नूं मेरी नूं चंगी तरह समझणगे। जदों तों बच्चा जम्मदा 3 महीने उहदियां अखां खुलदियां ने, पर उहनां दे उत्ते इक झिल्ली हुंदी है चढ़ी हुई, जिहड़ी कुछ भी उहनूं नज़र नहीं आउंदा, सिर्फ उह स्मैल दे सिर ते ਅਤੇ ਕੰਨਾਂ ਦੇ ਨਾਲ ਆਵਾਜ਼ ਸੁਣ ਕੇ ਹੀ ਜੱਜ ਕਰਦਾ ਹੈ ਕਿ ਮੇਰੀ ਮੰਮੀ ਕੋਲ ਆ ਗਈ, ਜਾਂ ਮੇਰਾ ਡੈਡੀ ਆ ਗਿਆ, ਜਾਂ ਫਿਰ ਮੇਰਾ ਹੁਣ ਦੁੱਧ ਆਉਣ ਵਾਲਾ ਆ। ਅਤੇ 3 ਮਹੀਨੇ ਤੋਂ ਬਾਅਦ ਉਹਨੂੰ ਥੋੜ੍ਹਾ ਬਹੁਤਾ ਦਿਸਣ ਲੱਗਦਾ, ਤਾਂ ਫਿਰ ਹੱਥ ਪੈਰ ਵੀ ਮਾਰਨ ਲੱਗਦਾ ਹੈ, ਅਤੇ ਉੱਧਰ ਨੂੰ ਜਿੱਧਰ ਨੂੰ ਬੰਦਾ ਜਾਂਦਾ ਉੱਧਰ ਨੂੰ ਉਹਦੀ ਨਿਗਾਹ ਵੀ ਜਾਂਦੀ ਹੈ, ਅਤੇ ਦੇਖਣ ਲੱਗ ਜਾਂਦਾ ਇਸ ਸੰਸਾਰ ਨੂੰ। ਅਤੇ ਜੇ ਤੁਸੀਂ ਥੋੜ੍ਹਾ ਜਿਹਾ ਹੋਰ ਬੱਚਾ ਵੱਡਾ ਹੋ ਜੇ, ਤੁਸੀਂ ਤਾੜੀ ਮਾਰ ਦਿਉ ਤਾਂ ਨਿਆਣਾ ਨਾਲ ਦੀ ਨਾਲ ਕਾਪੀ ਕਰਦਾ, ਤਾੜੀ ਮਾਰਦਾ। ਤੁਸੀਂ ਹੱਸਣ ਲੱਗ ਜਾਓ, ਨਿਆਣਾ ਹੱਸ ਕੇ ਦਿਖਾ ਦਿੰਦਾ। ਤੁਸੀਂ ਝਿੜਕ ਦਿਉ ਤਾਂ ਨਿਆਣਾ ਇੱਕਦਮ ਡਰ ਜਾਂਦਾ। ਅਤੇ ਜਿਹੜੀਆਂ ਚੀਜ਼ਾਂ ਉਹਨੂੰ ਪਸੰਦ ਨੇ, ਉਹ ਤੁਹਾਨੂੰ ਵਾਰ ਵਾਰ ਪ੍ਰਵੋਕ ਕਰੂਗਾ ਕਿ ਤੁਸੀਂ ਇਹ ਕਰੋ, ਫਿਰ ਮੈਂ ਵੀ ਕਰਾਂ। ਸੋ 25 ਸਾਲ ਤੋਂ 22 ਸਾਲ ਤੋਂ ਥੱਲੇ ਥੱਲੇ ਜਿਹੜੇ ਮੁੰਡੇ ਕੁੜੀਆਂ ਨੇ, ਉਹ ਕੁਛ ਵੀ ਕਾਪੀ ਕਰਨ ਵਾਸਤੇ ਰੈਡੀ ਹੋ ਜਾਂਦੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਹਦੇ ਨਾਲ ਸਾਡੀ ਪਾਪੂਲੈਰਿਟੀ ਵਧੂਗੀ। ਪਰ ਉਹਨਾਂ ਨੂੰ ਇਹ ਗਿਆਨ ਨਹੀਂ ਹੈਗਾ ਕਿ ਜਿਹੜੀ ਪਾਪੂਲੈਰਿਟੀ ਹੈ ਉਹ ਨੈਗੇਟਿਵ ਚੰਗੀ ਹੁੰਦੀ ਹੈ ਜਾਂ ਪੋਜ਼ਿਟਿਵ ਚੰਗੀ ਹੁੰਦੀ ਹੈ। ਰੁਤਬੇ ਹੈਗੇ ਨੇ ਬੰਦਾ ਸਿੰਘ ਬਹਾਦਰ ਦੇ, ਰੁਤਬੇ ਹੈਗੇ ਨੇ ਬਾਬਾ ਦੀਪ ਸਿੰਘ ਦੇ, ਜਿਨ੍ਹਾਂ ਨੇ ਆਪਣੇ ਖਾਤੇ ਦੇ ਵਿੱਚ ਕੋਈ ਵੀ ਚੀਜ਼ ਜਮ੍ਹਾਂ ਨਹੀਂ ਕੀਤੀ, ਜ਼ਮੀਨ ਨਹੀਂ ਬਣਾਈ, ਜਾਇਦਾਦ ਨਹੀਂ ਬਣਾਈ, ਪਰ ਉਹਨਾਂ ਨੇ ਰੁਤਬਾ ਬਣਾਇਆ। ਵੱਡੀਆਂ ਵੱਡੀਆਂ ਗੱਡੀਆਂ ਲੈ ਲੈਣੀਆਂ, ਵੱਡਾ ਮਕਾਨ ਪਾ ਲੈਣਾ, ਵੱਡੇ ਪਲਾਟ ਸ਼ਹਿਰਾਂ ਦੇ ਵਿੱਚ ਖਰੀਦ ਲੈਣੇ, ਜਾਂ ਵੱਡੀ ਇੱਕ ਜ਼ਮੀਨ ਖਰੀਦ ਲੈਣੀ, ਇਹਨੂੰ ਰੁਤਬਾ ਨਹੀਂ ਕਹਿੰਦੇ। ਇਹ ਤਾਂ ਤੁਸੀਂ ਆਪਣਾ ਅਕਾਊਂਟ ਵੱਡਾ ਕੀਤਾ, ਲੋਕਾਂ ਲਈ ਕੁਛ ਨਹੀਂ ਕੀਤਾ। ਜਿਸ ਸ਼੍ਰੀ ਗੁਰੂ ਗੋਬਿੰਦ ਸਿੰਘ ਸਰਬੰਸ ਦਾਨੀ ਜੀ ਦਾ ਨਾਮ ਹੈ, ਜਿਹਨੂੰ ਕਹਿੰਦੇ ਆ, ਉਹਨੇ ਸਾਰਾ ਸਰਬੰਸ, 4 ਪੁੱਤ, ਤੁਸੀਂ 1 ਪੁੱਤ ਵਾਰ ਕੇ ਦਿਖਾਓ। ਬਾਪ ਤੋਰਿਆ, 4 ਪੁੱਤ ਤੋਰੇ, ਮਾਂ ਤੋਰੀ ਅਤੇ ਆਪ ਤੋਰਿਆ ਦੇਸ਼ ਕੌਮ ਤੋਂ। ਇਹਨੂੰ ਕਹਿੰਦੇ ਰੁਤਬਾ। ਬੰਦਾ ਸਿੰਘ ਬਹਾਦਰ ਜੰਗਲ 'ਚ ਰਹਿਣ ਵਾਲੇ ਬੰਦੇ ਤੋਂ ਬਾਅਦ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਟਾਕਰੇ ਹੋਏ, ਉਦੋਂ ਬਾਅਦ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਕੋਈ ਅਕਾਊਂਟ ਬੈਲੈਂਸ ਨਹੀਂ ਬਣਾਇਆ, ਕੋਈ ਪਲਾਟ ਨਹੀਂ ਲਿਆ, ਕੋਈ ਵੱਡਾ ਮਕਾਨ ਨਹੀਂ ਪਾਇਆ। ਇਹਨੂੰ ਕਹਿੰਦੇ ਰੁਤਬਾ। ਰੁਤਬੇ ਦੀ ਡੈਫੀਨੇਸ਼ਨ, ਪਰਿਭਾਸ਼ਾ ਚੰਗੀ ਤਰ੍ਹਾਂ ਪੜ੍ਹੋ ਕਿ ਕੀ ਹੁੰਦੀ ਹੈ। ਬੇਵਕੂਫ਼ ਇਹਨਾਂ ਚੀਜ਼ਾਂ ਨੂੰ ਰੁਤਬਾ ਮੰਨੀ ਜਾਂਦੇ ਨੇ। ਸੋ ਦੋਸਤੋ, ਇਹ ਜਿਹੜੀ ਜੰਗ ਹੈ, ਇਹ ਮੇਜਰ ਸਿੰਘ ਸੰਧੂ ਦੀ ਇਕੱਲੇ ਦੀ ਨਹੀਂ, ਇਹ ਤੁਹਾਡੀ ਸਾਰਿਆਂ ਦੀ ਜੰਗ ਹੋਣੀ ਚਾਹੀਦੀ ਹੈ। ਕਿਉਂਕਿ ਜਿਹੜੇ ਬੱਚੇ ਨੇ, ਜਿਹੜੇ ਗਲਤ ਚੀਜ਼ ਨੂੰ ਕਾਪੀ ਕਰ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਭਵਿੱਖ ਅੱਗੇ ਜਾ ਕੇ ਕਿਹੋ ਜਿਹਾ ਹੋਣਾ ਅਤੇ ਕਿਹੋ ਜਿਹਾ ਭਵਿੱਖ ਹੋਣਾ ਚਾਹੀਦਾ। ਇਹ ਸਿਆਣੇ ਬੰਦਿਆਂ ਦਾ ਕੰਮ ਹੁੰਦਾ, ਅਤੇ ਸਿਆਣੇ ਬੰਦੇ ਜਿਹੜੇ ਆ ਉਹ ਸਹੀ ਸੇਧ ਵੀ ਦੇ ਸਕਦੇ ਆ, ਬੱਚਿਆਂ ਨੂੰ ਝਿੜਕ ਵੀ ਸਕਦੇ ਆ, ਅਤੇ ਆਪਣੇ ਆਪ ਨੂੰ ਚੁੱਪ ਰਹਿ ਕੇ ਉਸ ਵੱਧ ਰਹੇ ਗੰਦ ਦੇ ਵਿੱਚ ਭਾਗੀਦਾਰ ਵੀ ਬਣ ਸਕਦੇ ਆ। ਅਤੇ ਮੈਂ ਇੱਥੇ ਰਿਜ਼ਲਟ ਕੱਢਿਆ ਕਿ ਜੇ ਕੋਈ ਬੰਦਾ ਇਹ ਜਾਣਦਾ ਹੈ ਕਿ ਚੰਗਾ ਕੀ ਹੈ ਅਤੇ ਮਾੜਾ ਕੀ ਹੈ, ਮਾੜੇ ਦੇ ਖਿਲਾਫ ਆਪਣੀ ਆਵਾਜ਼ ਨਹੀਂ ਚੁੱਕਦਾ, ਤਾਂ ਤੁਸੀਂ ਗੰਦ ਪਾਉਣ ਵਾਲੇ ਦੀ ਟੀਮ ਦੇ ਮੈਂਬਰ ਹੋ। ਇਹ ਗੱਲ ਤੁਹਾਨੂੰ ਅੰਡਰਸਟੈਂਡ ਹੋਣੀ ਚਾਹੀਦੀ ਹੈ, ਅਤੇ ਜੇ ਨਹੀਂ ਅੰਡਰਸਟੈਂਡ ਹੁੰਦੀ ਤਾਂ ਆਪਣੇ ਦਿਮਾਗ ਦਾ ਜ਼ਰੂਰ ਤੁਹਾਨੂੰ ਇਲਾਜ ਕਰਾਉਣਾ ਚਾਹੀਦਾ ਕਿ ਕੋਈ ਨਾ ਕੋਈ ਗੱਲ ਇੱਥੇ ਰੋਂਗ ਹੈ। ਤੁਹਾਨੂੰ ਪਤਾ ਵੀ ਹੈ ਕਿ ਕੀ ਸਹੀ ਹੈ ਕੀ ਗਲਤ ਹੈ, ਤੁਸੀਂ ਕਿਹੋ ਜਿਹਾ ਸਮਾਜ ਸਿਰਜਣਾ ਚਾਹੁੰਦੇ ਹੋ, ਉਹ ਤੁਹਾਡੇ 'ਤੇ ਡਿਪੈਂਡੈਂਟ ਹੈ। ਅਸੀਂ ਬਾਹਰ ਬੈਠੇ ਹਾਂ, ਸਾਡਾ ਭਵਿੱਖ, ਸਾਡਾ ਫਿਊਚਰ ਪੂਰਾ ਬ੍ਰਾਈਟ ਹੈ, ਕਿਉਂਕਿ ਅਸੀਂ ਇੱਕ ਵਧੀਆ ਸਿਸਟਮ ਦੇ ਵਿੱਚ ਕੰਮ ਕਰ ਰਹੇ ਹਾਂ, ਵਧੀਆ ਸਿਸਟਮ ਦੇ ਵਿੱਚ ਰਹਿ ਰਹੇ ਹਾਂ। ਕਿਸੇ ਸਾਲੇ ਦੀ ਕੋਈ ਔਕਾਤ ਨਹੀਂ ਕਿ ਉਂਗਲੀ ਵੀ ਕਰਜੇ ਸਾਡੇ ਵੀ ਨਹੀਂ, ਸਾਡੀ ਨਿਗਾਹ 'ਚ ਨਹੀਂ ਵੀ ਕੋਈ ਝਾਕ ਜੇ। ਇਹ ਸਾਰਾ ਕੁਛ ਜੋ ਕੁਛ ਅਸੀਂ ਬੋਲ ਰਹੇ ਹਾਂ, ਕਰ ਰਹੇ ਹਾਂ, ਵੀਡੀਓ ਬਣਾ ਬਣਾ ਕੇ ਪਾ ਰਹੇ ਹਾਂ, ਇਹ ਮੇਰੇ ਸੋਹਣੇ ਵਤਨ ਪੰਜਾਬ ਲਈ ਹੈ ਕਿ ਉੱਥੋਂ ਨੌਜਵਾਨ
ਉੱਥੋਂ ਲੀਡਰ, ਉੱਥੋਂ ਚੁਣਿੰਦੇ ਅਣਖਾਂ ਵਾਲੇ ਲੋਕ ਜਿਹੜੇ ਚਾਹੁੰਦੇ ਆ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਘਰ ਮੂਹਰੇ ਗੰਦ ਨਾ ਪਵੇ, ਤਾਂ ਉਹ ਉੱਠਣ। ਇਹ ਮੈਨੂੰ ਸ਼ੌਕ ਨਹੀਂ ਕਿ ਕੋਈ ਮੈਂ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਬਣਾ ਕੇ ਤੁਹਾਨੂੰ ਮੈਂ ਸਲਾਹਾਂ ਦੇਵਾਂ, ਪਰ ਮੈਂ ਇਸ ਗੰਦ ਦੇ ਖਿਲਾਫ ਆਵਾਜ਼ ਚੱਕੀ ਹੈ ਅਤੇ ਹਮੇਸ਼ਾ ਚੱਕਦਾ ਰਹੂੰਗਾ। ਇਹ ਤੁਹਾਡੀ ਮਰਜ਼ੀ ਹੈ ਕਿ ਤੁਹਾਡੇ ਖਾਨੇ 'ਚ ਕਦੋਂ ਪੈਣੀ ਹੈ। ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਸਾਰੇ ਸਿੰਗਰ ਨੂੰ ਮੈਂ ਇਹ ਅਪੀਲ ਕਰਦਾ ਕਿ ਜੇ ਤੁਸੀਂ ਡਾਂਗਾਂ ਚੱਕ ਕੇ ਲੜ ਨਹੀਂ ਸਕਦੇ, ਕੋਰਟ ਕਚਹਿਰੀਆਂ 'ਚ ਨਹੀਂ ਜਾ ਸਕਦੇ ਇਸ ਗੰਦ ਦੇ ਖਿਲਾਫ, ਤਾਂ ਆਪਣੇ ਆਪਣੇ ਪੇਜ 'ਤੇ ਜਿੱਥੇ ਆਪਣੇ ਗਾਣੇ ਪ੍ਰਮੋਟ ਕਰਦੇ ਹੋ, ਜਿੱਥੇ ਆਪਣੀਆਂ ਫੋਟੋਆਂ ਪ੍ਰਮੋਟ ਕਰਦੇ ਹੋ, ਤਾਂ ਇਸ ਗੰਦ ਦੇ ਖਿਲਾਫ ਆਵਾਜ਼ ਜ਼ਰੂਰ ਚੱਕੋ। ਆਪਣੀ ਵੀਡੀਓ ਪਾ ਕੇ ਆਪਣੇ ਪੇਜ 'ਤੇ ਲੋਡ ਕਰੋ, ਤਾਂ ਕਿ ਸਾਨੂੰ ਇਹ ਪਤਾ ਲੱਗੇ ਕਿ ਤੁਸੀਂ ਗੰਦ ਵਾਲੇ ਪਾਸੇ ਹੋ ਜਾਂ ਤੁਸੀਂ ਗੰਦ ਨੂੰ ਹਟਾਉਣ ਵਾਲੇ ਪਾਸੇ ਹੋ। ਜੇ ਨਹੀਂ ਹੁੰਦਾ ਤਾਂ ਅਸੀਂ ਲਿਸਟ ਬਣਾਵਾਂਗੇ ਉਹਨਾਂ ਸਿੰਗਰਾਂ ਦੀ ਜਿਹੜੇ ਇਸ ਚੀਜ਼ ਦੇ ਭਾਗੀਦਾਰ ਨੇ, ਇਸ ਗੰਦ ਦੀ ਟੀਮ ਦੇ ਮੈਂਬਰ ਨੇ, ਅਤੇ ਮੁੜ ਕੇ ਜਿਹੜੀ ਜਨਤਾ ਦੀ ਕਚਹਿਰੀ ਹੈ ਉਹਦੇ ਵਿੱਚ ਇਹਨੂੰ ਪੇਸ਼ ਕਰਾਂਗੇ ਕਿ ਆਹ ਬੰਦੇ ਨੇ ਭਾਈ ਜਿਹੜੇ ਚਾਹੁੰਦੇ ਆ ਕਿ ਗੰਦ ਪਵੇ, ਅਤੇ ਆਹ ਬੰਦੇ ਨੇ ਜਿਹੜੇ ਚਾਹੁੰਦੇ ਆ ਕਿ ਬੜੀ ਸਾਫ਼ ਸੁਥਰੀ ਉੱਚੀ ਸੁੱਚੀ ਗੱਲ, ਨੱਚਣ ਟੱਪਣ ਦੀ, ਇਸ਼ਕ ਦੀ, ਹੋਰ ਕਿਸੇ ਤਰ੍ਹਾਂ ਦੀ ਗੱਲ ਜਿਹੜੀ ਹੈ ਗੀਤਾਂ ਰਾਹੀਂ ਉਹ ਐਕਸੈਪਟੇਬਲ ਹੈ। ਪਰ ਜਿਹੜਾ ਗੰਦ ਹੈ ਹਥਿਆਰਾਂ ਵਾਲਾ, ਹਥਿਆਰਾਂ ਨੂੰ ਪ੍ਰਮੋਟ, ਇਹ ਤਾਂ ਨਸ਼ਟ ਕਰਨ ਵਾਲਾ ਭਵਿੱਖ ਨੂੰ। ਜਿਹੜੇ ਨੌਜਵਾਨ ਨੇ, ਜੇ ਸਾਰਿਆਂ ਨੇ ਹਥਿਆਰ ਚੱਕ ਲਏ, ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਇਹ ਭੀੜ ਹੈ ਇਹ ਇਕੱਠੀ ਹੋਵੇ, ਤਾਂ ਭੀੜ ਨੂੰ ਅਗਲੀ ਵਾਰੀ ਆਪਣਾ ਲੀਡਰ ਚੁਣ ਲੈਣਾ ਚਾਹੀਦਾ, ਵੋਟਾਂ 'ਚ ਖੜਾ ਦੇਣਾ ਕਰ ਦੇਣਾ ਚਾਹੀਦਾ, ਉਹਨੂੰ ਚੀਫ ਮਿਨਿਸਟਰ ਬਣਾ ਦੇਣਾ ਚਾਹੀਦਾ, ਤਾਂ ਕਿ ਪੰਜਾਬ ਦੇ ਇਕੱਲੇ ਇਕੱਲੇ ਨੌਜਵਾਨ ਦੇ ਹੱਥ ਦੇ ਵਿੱਚ ਹਥਿਆਰ ਹੋਣ, ਅਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਰਹਿਣੀ। ਇੱਕ ਨੇ ਦੂਜੇ ਦੇ ਗੋਲੀ ਮਾਰਨੀ ਹੈ, ਦੂਜੇ ਨੇ ਤੀਜੇ ਦੇ ਮਾਰਨੀ ਹੈ, ਸਾਰਾ ਪੰਜਾਬ ਆਪਣੇ ਆਪ ਹੀ ਖਾਲੀ ਹੋਜੂਗਾ। ਤੁਸੀਂ CM ਬਣਾ ਦਿਓ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਿਆਂ ਨੂੰ, ਟਿਕਟਾਂ ਦਿਓ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ, ਖੜ੍ਹੇ ਕਰੋ, ਇਹ ਹੋਊਗਾ ਜੇ ਤੁਸੀਂ ਨਾ ਬੋਲੇ। ਸੋ ਅੱਜ ਦੀ ਵੀਡੀਓ ਮੇਰੀ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਗੰਦ ਨੂੰ ਰੋਕਣਾ ਚਾਹੁੰਦੇ ਹੈ, ਅਤੇ ਉਹ ਬੋਲੋ, ਨਹੀਂ ਤਾਂ ਸ਼ਮਾਦਾਨ ਤੁਹਾਨੂੰ ਮਾਫ਼ ਨਹੀਂ ਕਰਨਗੇ, ਜਿਵੇਂ ਪਾਤਰ ਸਾਹਿਬ ਨੇ ਆਪਣੀਆਂ ਲਾਈਨਾਂ 'ਚ ਕਿਹਾ। ਉਮੀਦ ਕਰਦਾ ਕਿ ਸ਼ਾਇਦ ਕਿਸੇ ਨਾ ਕਿਸੇ ਦੇ ਖਾਨੇ ਦੇ ਵਿੱਚ ਇਹ ਮੇਰੀ ਵੀਡੀਓ ਬਣੇ। ਸਤਿ ਸ਼੍ਰੀ ਅਕਾਲ।